बिस्मिल्लाहिर्रहमानिर्रहीम अस्सलाम वालेकुम, क्या हाल है दोस्तों? ठीक हो? तो ठीक है। मैं हूं मोहम्मद नईम, ते तुसा यूट्यूब चैनल लेते पे हो थल व्लॉग्स। अल्लाह ताला खुश रखे, ते आबाद रहो, ते शाद रहो। ते अज तुहानू पता हो सी थंबनेल तुसा डिटी कड़े हो सो, तैयारी वगैरह कड़ की दिए। ते अज है ईद दा दिन। सब दोस्तों नू मेरी तरफों ईद दी ढेर ढेर मुबारक होवन। जितने भी मेरे दोस्त वीडियो बैठे दे पन, तां तैयारी वगैरह फुल कर की दिए। भाई भी तैयारी करना पिया, ते पीछे चुलदे पे हैं ईद नमाज पढ़न अपने चक्के। तो आज जितनी भी शाम डी तू चाह तो शाम तक इन फिरावा तक मुकम्मल शेयर कैसो सर नर रसो ते कि अज किमें असं अपना डी गुजरने हैं। तो वीडियो शुरू करने तो पहले सारे चैनल सब्सक्राइब करके ना, तो फिर शुरू करें अज की मज़ेदार वीडियो। आज वीडियो बहु ही VIP और मज़ेदार बनने वाली है। किमें अगर तुम्हें पता हो सी मैं तकरीबन 4 to 5 दिन तो वीडियोज़ वगैरह को नहीं बनाई, क्योंकि कुछ मसरूफियात हैं, रोजे हैं। इस वजह तो मैं आप ही खुद ही स्टॉप की मैं कि क्यों ना ईद आसी ते ईद ते स्टार्ट कैसा इंशाल्लाह। ईद तो आई तो बस VIP व्लॉग स्टार्ट है इंशाल्लाह। ते मैं ईद तो बाद कल या परसों तीन इंशाल्लाह ट्रैवल भी करा पियाँ बहु लंबे सफर ते बहु VIP व्लॉग्स मेरे आने वाले तुसा देखने जरूर। तो जिन्हें दोस्तों सब्सक्राइब नहीं किया सब्सक्राइब हूने कर गए, क्योंकि नवी वीडियो जी असी थोड़े को नोटिफिकेशन जरिए पहुँच गए थी। तो हूँ थोड़ी देर तक चलते पे हैं ईद नमाज पढ़ने अपने चक न। माशाल्लाह आज ईद का दिन है, तो वैसे मौसम की तुम अपडेट दी वजह तो माशाल्लाह बहुत VIP ठंडा ठंडा मौसम बना खड़ा है। तो अज कोई गर्मी की ज़्यादा शिद्दत महसूस कौन नहीं थी पी, जिमें फर्स्ट टाइम है ना, तो उम्मीद काफ़ी आज ही बहुत ठंडा रहा सी। फैल नहीं जी, असं अपने चक के चाह गए हैं। अजे तो देर है तकरीबन 8:30 तकरीबन 7:30-8 के करीब ईद नमाज पढ़े सी, ते मस्जिद के सामने आ गए। अजे तो कोई बंदा शंदा ही मालूम कौन इस साइड पे वहाँ बैठी। इस साइड ते लगा हुआ है वड्डा गोश, सामने जितना आवाम खड़ी है ना दुकान ते, इत्थां है वड्डा गोश लगा हुआ। हाँ इत्थों माहौल दिखाना कि आवाम किवें किवें गोश गिनती पे, क्या क्या सीन है। इस साइड ते समोसे वगैरह लगे पा। उस साइड के सामने बड़ा गोश लगा खड़ा है। साइड मैं लगता कट्टा बनता पे दोवे साइडा दे हाल एडे ब्रेलर है, तो इस साइड से कट्टा चक वापसी आ गया से, ते हूँ इतों गिनते पे बर्फ अज तक कट्टा रहना है। छोटे बालों का काम चेक करो, ईदा तो इन्हें इो ही काम आता बस गड्डिया गिरना ते इो गड्डिया नाल खेलने नाल खेलना। इवें ना ये चलती है इतने चला। हाँ मैं दिखा हाँ यार थोड़ी मेरी वीडियो देखने वाले दिखा यार थोड़ी कार पीछा कर खड़ा मैं थोड़ी जी चलती है यार
ਕਹਿੰਦੇ ਨਾ ਇਹ ਧਾਗੇ ਦਾ ਮਸਲਾ ਪਤਾ ਨਹੀਂ ਪਿੱਛਾ ਨਹੀਂ ਸੀ ਕਹਿੰਦਾ ਬੋਤਲ ਵਗੈਰਾ ਗਿਣ ਕੀਤੀ ਤੇ ਹੁਣ ਜੁਲਦੇ ਪੈ ਸਿੱਧਾ ਘਰ। ਜੀ ਭਾਈ ਜਾਨ ਫੈਮਲੀ ਪਹੁੰਚ ਗਏ ਅਲਹਮਦੁਲਿਲਾ ਘਰ। ਈਦ ਨਮਾਜ਼ ਖੈਰ ਖਰੀਅਤ ਨਾਲ ਪੜ੍ਹੀ ਸੀ ਤੇ ਹਮਾਦ ਈਦ ਮੁਬਾਰਕ ਦਿੱਤੀ ਆਪਣੇ ਵਿਵਰਾਂ ਨੂੰ। ਦੋਸਤੋ ਤੁਹਾਡੇ ਸਾਰੇ ਵਿਵਰਾਂ ਨੂੰ ਈਦ ਮੁਬਾਰਕ। ਜੀ ਹਾਂ ਮੇਰੀ ਵੀ ਤਰਫੋਂ ਹੁਣ ਪਹਿਲੇ ਵੀ ਈਦ ਮੁਬਾਰਕ ਦਿੱਤੀ ਹੈ ਹੁਣ ਬਾਅਦ ਦੇਣਾ ਖਾਣਾ ਈਦ ਨਮਾਜ਼ ਪੜ੍ਹਤੇ ਮੇਰੀ ਤਰਫੋਂ ਔਰ ਮੇਰੀ ਫੈਮਲੀ ਤਰਫੋਂ ਮੇਰੇ ਜਿੰਨੇ ਵੀ ਦੋਸਤ ਮੇਰੀ ਵੀਡੀਓ ਦੇਖਦੇ ਪੈਣ ਸਭ ਦੋਸਤਾਂ ਨੂੰ ਈਦ ਮੁਬਾਰਕ ਹੋ ਗਈ। ਤਾਂ ਈਦ ਨਮਾਜ਼ ਪੜ੍ਹੀ ਸੀ ਬਾਜ਼ਾਰ ਵੀ ਤੁਹਾਨੂੰ ਦਿਖਾਇਆ ਸੀ ਚੱਕ 'ਚ ਕਿਆ ਕਿਆ ਮਾਹੌਲ ਆਈ ਕਿਆ ਕਿਆ ਨਿਜ਼ਾਮ ਆਈ ਕਿਉਂਕਿ ਕੈਮਰਾ ਮੈਨ ਹੀ ਹਮਾਦ ਵਿੱਚ ਕਰਿਆ ਰਹੀ ਮੈਂ ਈਦ ਨਮਾਜ਼ ਵਗੈਰਾ ਪੜ੍ਹਨ ਲੱਗ ਗਿਆ ਅਤੇ ਬਾਅਦ ਕੈਮਰਾ ਮੈਨ ਹੀ ਹਮਾਦ ਕਰਿਆ ਰਿਹਾ ਹਾਂ ਕੈਮਰਾ ਮੈਨ ਹੀ ਉਹਨੇ ਮੈਨੂੰ ਚੈੱਕ ਕਰਨੀ ਹੈ ਅਤੇ ਤੁਸੀਂ ਆਖਦੇ ਉਸ ਯਾਰ ਗੋਸ਼ਤ ਵਗੈਰਾ ਦੇਦਾ ਰਹੀ ਹੈ ਅਤੇ ਲੇਕਿਨ ਗੋਸ਼ਤ ਨਹੀਂ ਗਿੱਧਾ ਕੋਈ ਗੋਸ਼ਤ ਯਾਰ ਅਸਾਂ ਮੈਂ ਤਾਂ ਵੱਡਾ ਹੀ ਕੋਈ ਗਿੱਧਾ ਅਤੇ ਬਰੇਲਰ ਵੀ ਹਾਈ ਕੱਟਾ ਵੀ ਹਾਈ ਵੱਛਾ ਵੀ ਹਾਈ ਸਾਰੇ ਕੋਲ ਕੱਟਾ ਵਿਕਦਾ ਰਹੀ ਹੈ 750 ਰੁਪਏ ਕਿਲੋ ਅਤੇ ਵੱਛਾ ਜਿਹੜਾ ਹਾਈ ਉਹ ਵਿਕਦਾ ਰਹੀ ਹੈ ਯਾਨੀ ਕਿ ਗਾਵਾ ਗੋਸ਼ਤ ਉਹ ਵਿਕਦਾ ਰਹੀ ਹੈ 600 ਰੁਪਏ ਅਤੇ ਅਸਾਂ ਤਾਂ ਗੋਸ਼ਤ ਗਿੱਧਾ ਕੋਈ ਕਿਉਂਕਿ ਆਪਣਾ ਅਸਾਂ ਮੁਰਗਾ ਦੇਸੀ ਪਕਾਉਣੇ ਪਿਆ ਤਾਂ ਇਸ ਵਜ੍ਹਾ ਤੋਂ ਅਸਾਂ ਗੋਸ਼ਤ ਕੋਈ ਗਿੱਧਾ ਅਤੇ ਗਰਮੀ ਵੀ ਹੁਣ ਜ਼ਿਆਦਾ ਸ਼ਿੱਦਤ ਵੱਧਦੀ ਆਉਂਦੀ ਗਰਮੀ ਦੀ ਪਹਿਲੇ ਤਾਂ ਬਦਲ ਹਨ ਕਾਫੀ ਤਾਂ ਹੁਣ ਗਰਮੀ ਵੀ ਜ਼ਿਆਦਾ ਥੀਂਦੀ ਆਉਂਦੀ ਹੈ ਤਾਂ ਤੁਸੀਂ ਮੈਨੂੰ ਆਪਣੇ ਕਮੈਂਟ ਜ਼ਰੂਰ ਦੱਸਣਾ ਹੈ ਕਿ ਮੈਨੂੰ ਡਰੈਸਿੰਗ ਵਗੈਰਾ ਕਿਵੇਂ ਲੱਗਦੀ ਖੜੀ ਹੈ ਡਰੈਸਿੰਗ ਕਮੈਂਟ ਜ਼ਰੂਰ ਦੱਸਣਾ ਇਹ ਹਮਾਦ ਤਾਂ ਪਹਿਲੇ ਖੁਸਾ ਪਾਈ ਵਧਾ ਸੀ ਲੇਕਿਨ ਹੁਣ ਇਹ ਚੇਂਜ ਵਗੈਰਾ ਕੀਤੀ ਕੱਪੜੇ ਚੇਂਜ ਕਰਿਆ ਕੱਪੜੇ ਉਹ ਨੇ ਹਾਂ ਕੱਪੜੇ ਉਹੀ ਹਨ ਅਤੇ ਇਹ ਜੁੱਤੀ ਵਗੈਰਾ ਚੇਂਜ ਕਰਿਆ ਇਹ ਯਾਰ ਤਾਂ ਹਮਾਦ ਕਿਆ ਚੀਜ਼ ਲਾਈਏ ਹੋਰ ਤਬੀਅਤ ਸੇ ਠੀਕ ਹੈ ਠੀਕ ਠਾਕ ਤਾਂ ਕਾਫੀ ਦੇਰ ਬਾਅਦ ਇਹਨਾਂ ਨਾਲ ਗੱਪ ਸ਼ੱਪ ਲਾਈਏ ਬੈਠ ਰਿਹਾ ਸੀ ਅਤੇ ਮੈਂ ਕਿਹਾ ਕਿਉਂ ਨਾ ਇੱਕ ਛੋਟਾ ਜਿਹਾ ਸ਼ਾਰਟ ਆਪਣੇ ਦੋਸਤ ਨਾਲ ਵੀ ਸ਼ੇਅਰ ਕਰਕੇ ਨਾ ਬਾਈ ਜਾਨ ਕਾਫੀ ਦੇਰ ਸੁੱਤਾ ਰਹੀਆਂ ਯਾਰ ਨੀਂਦਰ ਮੈਨੂੰ ਆਉਂਦੀ ਨਹੀਂ ਅਤੇ ਅੱਜ ਦਿਹਾੜੇ ਗਿਆ ਟੁਰਾ ਫਿਰ ਹਾਂ ਕੋਲ ਨਾ ਤੁਸੀਂ ਆਖਦੇ ਸੋ ਕਿ ਈਦ ਚੰਗੀ ਆਈ ਯਾਰਾਂ ਦੋਸਤਾਂ ਕੋਲ ਨਾ ਗਈ ਹੈ ਅਤੇ ਪੀ ਆਈ ਘਰ ਹੈ ਬਸ ਯਾਰ ਅੱਜ ਥੱਕਾ ਹੋਇਆ ਬਹੁਤ ਜ਼ਿਆਦਾ ਆਮ ਰਾਤੀ ਨੀਂਦਰ ਕੋਲ ਨਾ ਆਈ ਕਾਫੀ ਕੋਈ ਸੁੱਤਾ ਰਹੀਆਂ ਕੋਈ ਦੋਸਤ ਵਗੈਰਾ ਇੱਥਾਂ ਹੀ ਆਏ ਰਹਿਣ ਤੁਹਾਨੂੰ ਦਿਖਾਇਆ ਪਿੱਛੋਂ ਜੇ ਕਿਤੇ ਉਸ ਤਾਂ ਉੱਥਾਂ ਕੋਲ ਗੱਪ ਸ਼ੱਪ ਕਾਫੀ ਦੇਰ ਲਾਈ ਹੁਣ ਤਾਂ ਉਹ ਲੱਗੇ ਗਏ ਤਾਂ ਹੁਣ ਸੁੱਤਾ ਪੀਆਂ ਟਾਈਮ ਤਕਰੀਬਨ ਥੀਂਦਾ ਪੀਏ 2:45 ਦਾ ਤਾਂ ਹੁਣ ਵੀ ਥੋੜ੍ਹਾ ਜਿਹਾ ਮਜ਼ੀਦ ਸੁਮ ਗਿੰਨਾ ਅਤੇ ਮਜ਼ੀਦ ਤੁਹਾਨੂੰ ਇਹ ਖੁਸ਼ਖਬਰੀ ਵੀ ਮੈਂ ਦਿੰਦਾ ਪਿਆ ਕਿਆ ਖੁਸ਼ਖਬਰੀ ਹੈ ਉਹ ਇਹ ਖੁਸ਼ਖਬਰੀ ਹੈ ਕਿ ਮੇਰੇ ਚਾਂਸਿਸ ਬਣਦੇ ਪੈਣ ਸਾਰੀ ਟ੍ਰਿਪ ਵਹਿੰਦੀ ਪਈ ਯਾਰਾਂ ਦੋਸਤਾਂ ਕਜ਼ਨਾਂ ਦੇ ਦੋਸਤ ਹਨ ਕਜ਼ਨ ਵੀ ਇਹਨੇ ਕਦ ਅਤੇ ਅਸਾਂ ਵਹਿੰਦੇ ਪਏ ਫੋਰਟ ਮਨਰੋ ਵਾਲੀ ਸਾਈਡ 'ਤੇ ਤਾਂ ਮੈਨੂੰ ਹੁਣ ਕਜ਼ਨ ਆਇਆ ਵਾ ਯਾਦ ਆ ਯਾਰ ਤੂੰ ਕੱਲ੍ਹ ਜੁਲ ਅਤੇ ਉੱਥੋਂ ਵੀਡੀਓ ਬਣਾਵੇਂ ਅਤੇ ਸਾਰੇ ਨਾਲ ਜੁਲ ਅਤੇ ਸੈਰ ਵਗੈਰਾ ਕਰੋਂ ਵਿਜ਼ਿਟ ਕਰੋਂ ਤਾਂ ਮੈਂ ਕਿਹਾ ਚਲੋ ਮੈਂ ਯਾਰ ਸਲਾਹ ਵਗੈਰਾ ਕਰਤੇ ਅਤੇ ਦੱਸੇ ਨਾ ਤਾਂ ਉਹਨੂੰ ਮੈਂ ਸ਼ਾਮ ਨੂੰ ਦੱਸਣਾ ਸ਼ਾਇਦ ਉਹ ਮੈਂ ਵੀਡੀਓ ਨਹੀਂ ਦੱਸ ਸਕੇ ਮੈਂ ਸਲਾਹ ਕਿਆ ਬਣੀ ਹੈ ਮਜ਼ੀਦ ਮਤਲਬ ਇਹ ਕਿ ਮੇਰੇ ਚਾਂਸ ਬਣੇ ਖੜੇ 100 'ਚੋਂ ਤਕਰੀਬਨ 70% ਵੰਜਣ ਦੇ ਹਾਂ ਉੱਥੋਂ ਦਾ ਵਿਲੌਗ ਵਾਤਾ ਸੀ ਫੋਰਟ ਮਨਰੋ ਦਾ ਅਸਾਂ ਕੌਣ ਕੌਣ ਵਹਿਨੇ ਹੈ ਕਿਹੜੇ ਕਿਹੜੇ ਦੋਸਤ ਮੇਰੇ ਨਾਲ ਹਨ ਅਤੇ ਕਿਆ ਕਿਆ ਮਾਹੌਲ ਹੈ ਔਰ ਕਿਸ 'ਤੇ ਵਹਿਨੇ ਹੈ ਅਤੇ ਉੱਥੋਂ ਦਾ ਮੇਰਾ ਪਹਿਲਾ ਵਿਜ਼ਿਟ ਹੈ ਫੋਰਟ ਮਨਰੋ ਵਾਲੀ ਸਾਈਡ 'ਤੇ ਅਤੇ ਪਹਾੜੀ ਇਲਾਕਾ ਆ ਦਿਨ ਅਤੇ VIP ਮਾਹੌਲ ਆਉਂਦਾ ਉੱਥਾਂ ਤਾਂ ਮੈਂ ਉੱਥਾਂ ਵੈਸਾ ਅੱਲਾ ਦੇ ਹੁਕਮ ਨਾਲ ਉਮੀਦ ਕਾਫੀ ਤੁਹਾਨੂੰ ਵੀਡੀਓ ਅੱਛੀ ਲੱਗਸੀ ਤਾਂ ਮੈਂ ਕਿਹਾ ਕਿਉਂ ਨਾ ਇੱਕ ਛੋਟੀ ਜਿਹੀ ਅਪਡੇਟ ਔਰ ਖੁਸ਼ਖਬਰੀ ਤੁਹਾਨੂੰ ਦੇ ਛੋੜਾਂ ਥੋੜ੍ਹਾ ਜਿਹਾ ਹਿੰਟ ਦੇ ਛੋੜਾਂ ਕਿ ਸ਼ਾਇਦ ਮੈਂ ਉੱਥਾਂ ਫੋਰਟ ਮਨਰੋ ਲੱਗਾ ਵਾਂ ਕੱਲ੍ਹ ਅਸਾਂ ਤਕਰੀਬਨ ਮੈਨੂੰ ਕਜ਼ਨ ਦੱਸੀ ਪਈ ਕਿ ਅੱਗਾ ਤੂੰ ਆਵੇਂ ਤਾਂ 6:30 ਬਲਕਿ 6:30 ਕਿ 6:30 ਇੱਥੋਂ ਗੱਡੀ ਲੱਗੀ ਵੈਸੀ ਅਤੇ ਉਹ ਮੈਂ ਜੇ ਮੇਰੀ ਕਨਫਰਮ ਸਲਾਹ ਨਹੀਂ ਯਾਨੀ ਕਿ 70% ਬਣੀ ਪਈ ਕਹਿ ਲਈ ਮੂਡ ਬਣਦਾ ਵੰਜਾਂ ਅਤੇ ਕਹਿ ਲਿਆ ਤਾਂ ਇੰਨਾ ਵੰਜਾਂ ਤਾਂ ਮਜ਼ੀਦ ਡਿਸਾਈਡ ਕਰੇ ਸਾਂ ਸਲਾਹ ਵਗੈਰਾ ਕਰੇ ਸਾਂ ਅਤੇ ਅਗਰ ਗਿਆ ਤਾਂ ਉੱਥੋਂ ਦਾ VIP ਵਲੌਗ ਆਉਣ ਵਾਲਾ ਮੈਂ ਕਿਹਾ ਕਿਉਂ ਨਾ ਇਹ ਛੋਟੀ ਜਿਹੀ ਅਪਡੇਟ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਾਂ। ਅੱਜ ਗਰਦਿਸ਼ ਵਗੈਰਾ ਬਣੀ ਖੜੀ ਹੈ ਉੱਕਾ ਅਤੇ ਮਜ਼ਾ ਨਹੀਂ ਆਉਂਦਾ ਪਿਆ ਮੌਸਮ ਦਾ ਕਹਿ ਕਹਿ ਲਿਆ ਹਵਾ ਖੁੱਲ੍ਹਦੀ ਹੈ ਅੱਜ ਵੈਸੇ ਤਪਸ਼ ਤਾਂ ਹੈ ਕੋ ਨਾ ਸਾਹਮਣੇ ਦੇਦੇ ਪਿਆ ਉਹ ਬੱਦਲ ਖੜੇ ਦੇਖ ਸ਼ਾਇਦ ਅੱਜ ਬਾਰਿਸ਼ ਆ ਵਜੋਂ ਕੋਈ ਪਤਾ ਨਹੀਂ ਬਾਰਿਸ਼ ਦੱਸੀ ਹੋਈ ਨੇ ਈਦ ਵਾਲੀ ਨਹੀਂ ਦੀ ਬਾਰਿਸ਼ ਦੱਸੀ ਹੋਈ ਲੇਕਿਨ ਬਾਰਿਸ਼ ਆਉਂਦੀ ਨਹੀਂ ਪਈ ਤਾਂ ਮੈਂ ਇੱਥੇ ਮੰਜੀ ਗੱਤ 'ਤੇ ਸੁੱਤਾ ਹੋਇਆ ਇਸ ਦਰੇਕ ਦੀ ਛਾਂ 'ਤੇ
कुछ मसरूफियात की वजह तो वीडियोज़ क्लिप्स नहीं बना सका तो कम वगैरह करा रही तो आज की डे रूटीन जितनी भी आई मुकम्मल शेयर की थोड़े नाल जितनी भी शॉर्टकट मैं अपनी सेव जितनी मैं की है कैप्चर की अपने कैमरे तो वो भी थोड़े नाल शेयर की है क्योंकि अज ईद दिन मैं कि भी कोई नहीं गया एक दो यार दोस्त मेरे को तो वो कड़े यार दोस्त हैं वो भी थोड़े नाल शेयर इतना ही किते तो अज मैं कि ही कोई नहीं गया अच्छ सारा दिन मैं इतना ही घर रहा तो दूजी गार रहेगी फोर्ट मंदरों वाली वो मेरा अजय कन्फर्म नहीं अगर गई तो वीडियो बढ़ा अगर ना गई तो माजरत क्योंकि कोई पता को नहीं मैं वहना या नहीं वहना ठीक हो गया तो इंशाल्लाह वीडियो तो इतना ही एंड कहते पे इंशाल्लाह नवे व्लॉग्स मिलसो नवे प्रोग्राम मिलसो सबको इजाजत देसो अल्लाह हाफिज़।